कोई लेडीज पुलिस नहीं थी, जेंट्स सभी वो थे जेंट्स। हाँ, अच्छा क्या एक वो, लेडीज थी, मैं देखी जा रही थी सामने बैठ के ऐसे। और हर 2 मिनट में आ रहे थे हर जेंट्स मारने, कभी कोहनी पीठ में मार रहे और थप्पड़ मुंह पे मार रहे, इतने मोटे वाले डंडे से भी मार रहे थे मेरे सामने। किसको? मेरी मम्मी को। उनको दोबारा अंदर ले गए, बाद में वहाँ हर 10-10 मिनट बाद जेंट्स आ रहे, कभी कोहनी मार रहे कभी थप्पड़ ही मार रहे मुँह पे लगातार। मम्मी क्या छापी यहाँ पे काला हो गया है। ਐ ਨੇ ਉਸ ਛੋਟੇ ਜਿਹੇ ਬੱਚੇ ਦੇ ਮੂੰਹੋਂ ਪੰਜਾਬ ਪੁਲਿਸ ਦੀਆਂ ਤਾਰੀਫਾਂ, ਜਿਸ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੀ ਮਾਂ ਨੂੰ ਪੁਲਿਸ ਦੀ ਕੁੱਟਮਾਰ ਦਾ ਸ਼ਿਕਾਰ ਹੁੰਦੇ ਵੇਖਿਆ। ਦਰਅਸਲ ਲੁਧਿਆਣਾ ਤੋਂ ਬੇਹੱਦ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਿਨ੍ਹਾਂ ਨੇ ਕਾਨੂੰਨ ਵਿਵਸਥਾ ਨੂੰ ਸੁਧਾਰਨਾ ਹੈ ਉਹੀ ਕਾਨੂੰਨ ਵਿਵਸਥਾ ਵਿਗਾੜਨ ਉੱਤੇ ਲੱਗੇ ਹੋਏ ਨੇ। ਦਰਅਸਲ ਲੁਧਿਆਣਾ ਦੇ ਵਿੱਚ ਇੱਕ ਔਰਤ ਦੇ ਨਾਲ ਪੁਲਿਸ ਕਰਮਚਾਰੀ ਬਦਸਲੂਕੀ ਕਰਦੇ ਹੋਏ ਵੇਖੇ ਗਏ ਨੇ, ਜਿਸ ਦੀ ਕਿ ਵੀਡੀਓ ਵੀ ਸਾਹਮਣੇ ਆਈ ਹੈ ਤੇ ਵੀਡੀਓ ਸਾਫ਼ ਤੌਰ ਦੇ ਉੱਤੇ ਬਿਆਨ ਕਰ ਰਹੀ ਹੈ ਕਿ ਕਿਵੇਂ ਪੁਲਿਸ ਕਰਮਚਾਰੀ ਬਿਨਾਂ ਮਹਿਲਾ ਪੁਲਿਸ ਕਰਮਚਾਰੀ ਦੇ ਇੱਕ ਔਰਤ ਦਾ ਹੱਥ ਫੜ ਕੇ ਉਸ ਨੂੰ ਲਿਜਾਉਂਦੇ ਹੋਏ ਨਜ਼ਰ ਆ ਰਹੇ ਨੇ, ਜਦਕਿ ਉਸ ਦੇ ਨਾਲ ਉਸ ਦਾ ਛੋਟਾ ਬੱਚਾ ਵੀ ਹੈ। ਇਸ ਮੌਕੇ ਬੱਚਾ ਵੀ ਆਪਣੀ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਲਿਸ ਕਰਮਚਾਰੀ ਉਸ ਔਰਤ ਦਾ ਹੱਥ ਨਹੀਂ ਛੱਡਦੇ ਅਤੇ ਕਹਿੰਦੇ ਨੇ ਕਿ ਇਸ ਦੀ ਵੀਡੀਓ ਬਣਾ ਲਈ ਜਾਵੇ ਕਿ ਕਿਵੇਂ ਇਹ ਔਰਤ ਸਾਡੇ ਨਾਲ ਬਦਸਲੂਕੀ ਕਰ ਰਹੀ ਹੈ। ਜਦਕਿ ਜਿਹੜੀ ਵੀਡੀਓ ਸਾਹਮਣੇ ਆਈ ਹੈ ਉਹ ਸਾਫ਼ ਤੌਰ ਦੇ ਉੱਤੇ ਬਿਆਨ ਕਰ ਰਹੀ ਹੈ ਕਿ ਕਿਵੇਂ ਪੰਜਾਬ ਪੁਲਿਸ ਵਰਦੀ ਦੀ ਆੜ ਦੇ ਵਿੱਚ ਗੁੰਡਾਗਰਦੀ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਬੱਚੇ ਨੇ ਮੀਡੀਆ ਨੂੰ ਇਹ ਵੀ ਦੱਸਿਆ ਹੈ ਕਿ ਉਸ ਨੂੰ ਵੀ ਥਾਣੇ ਦੇ ਵਿੱਚ ਰੱਖਿਆ ਗਿਆ ਅਤੇ ਥਾਣੇ ਦੇ ਵਿੱਚ ਵੀ ਮਹਿਲਾ ਪੁਲਿਸ ਕਰਮਚਾਰੀ ਨੇ ਔਰਤ ਤੋਂ ਕੋਈ ਸਵਾਲ ਨਹੀਂ ਕੀਤਾ, ਜਦਕਿ ਪੁਲਿਸ ਕਰਮਚਾਰੀ ਹੀ ਉਸ ਦੀ ਮਾਂ ਦੇ ਨਾਲ ਥਾਣੇ ਦੇ ਅੰਦਰ ਮਾਰਕੁੱਟ ਕਰਦੇ ਰਹੇ, ਇੱਥੋਂ ਤੱਕ ਕਿ ਉਸ ਦੀ ਮਾਂ ਦੇ ਨਾਲ ਗਾਲੀ ਗਲੋਚ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਹ ਤਸਵੀਰਾਂ ਬੇਹੱਦ ਹੀ ਮੰਦਭਾਗੀਆਂ ਨੇ, ਜਿਨ੍ਹਾਂ ਨੇ ਕਾਨੂੰਨ ਵਿਵਸਥਾ ਪੰਜਾਬ ਦੀ ਸੁਧਾਰਨੀ ਹੈ। ਜਦ ਉਹੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆਉਣ ਤਾਂ ਫਿਰ ਵੱਡਾ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹ ਅਜਿਹੀਆਂ ਘਟਨਾਵਾਂ ਦੇ ਉੱਤੇ ਬੇਹੱਦ ਧਿਆਨ ਦੇਣ, ਤਾਂ ਜੋ ਪੰਜਾਬ ਪੁਲਿਸ ਦੀਆਂ ਆਏ ਦਿਨ ਔਰਤਾਂ ਦੇ ਨਾਲ ਬਦਸਲੂਕੀ ਕਰਨ ਦੀਆਂ ਜੋ ਵੀਡੀਓਜ਼ ਸਾਹਮਣੇ ਆਉਂਦੀਆਂ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ। ਆਏ ਦਿਨ ਪੰਜਾਬ ਦੀ ਪੁਲਿਸ ਆਪਣੀ ਵਰਦੀ ਦੀ ਆੜ ਦੇ ਵਿੱਚ ਸ਼ਰੇਆਮ ਲੋਕਾਂ ਦੇ ਨਾਲ ਗੁੰਡਾਗਰਦੀ ਕਰਦੀ ਵੇਖੀ ਜਾ ਰਹੀ ਹੈ। ਬਿਊਰੋ ਰਿਪੋਰਟ, ਅੱਜ ਦੀ ਆਵਾਜ਼। ਨਿਤਿਨ ਰਾਵਤ। कल मेरी मम्मी का बर्थडे था, क्या कहते हैं, कल पुलिस आ गई बीच में, हमने केक भी नहीं काटा, अभी भी केक वहीं पे पड़ा है। और भी क्या कहते हैं, फिर जब वहाँ से बाहर आए पुलिस वाले अंदर आ गए मारने के लिए, सबको मार मार के ले गए वहाँ से। फिर क्या कहते हैं, फिर वहाँ से मेरे मम्मी को ना वहाँ पे रख रहे थे, क्या कहते हैं, गाड़ी के अंदर रख रहे थे, मेरी मम्मी नहीं जा रही थी क्या। फिर मम्मी जैसी वहाँ निकली और मम्मी को वो मारने लगे, मम्मी ने पकड़ लिया उनको, तो बाद में ना उनको दोबारा अंदर डाल दिया, मम्मी अंदर नहीं जा रही थी, डंडे से उनके पाँव पे इतना मारा फिर उनका छापा पड़ गया, निशान भी पड़ गया। कोई कोई लेडीज पुलिस नहीं थी वहाँ पे? नहीं, सिर्फ जेंट्स ने मारा। जेंट्स पुलिस ने मारा, तो आपको भी अंदर रखा था थाने के अंदर? हाँ। कल रात सारी रात थाने अंदर रहे? नहीं, बाद में लेने आए मुझे। कितने बजे? रात को पता नहीं 2 बजे तक। तो अंदर मम्मी को फिर उसके बाद भी आपके सामने भी मार रहे थे? हाँ, ऐसे हर 2 मिनट में आ रहे थे हर जेंट्स मारने, कभी कोहनी पीठ में मार रहे और थप्पड़ मुंह पे मार रहे मम्मी। हाँ, 2 लोग पीठ में मारी जा रहे मुक्के ही मुक्के। कोई लेडीज पुलिस नहीं थी? जेंट्स सभी वो थे जेंट्स। हाँ। अच्छा, क्या एक लेडीज थी, मैं देखी जा रही थी सामने बैठ के। अच्छा, वहाँ पे आपके डैडी को भी अंदर किया हुआ? नहीं, वहाँ पे एक राम अंकल उनको भी अंदर वहाँ पे बैठा रखा है साइड में, उनको भी मारी जा रहे हैं। क्या वहाँ क्या हुआ, क्या था, तुमको याद है कुछ? मेरे को हाँ, पुलिस ने ऐसा किया? कुछ पता नहीं क्यों किया, वहाँ पे हम थे, वहाँ पे हम पार्टी बना रहे थे, केक जैसे आया उसी टाइम पुलिस भी आ गई, पता नहीं क्या हो गया। और मेरी मम्मी को फिर उसी टाइम गाड़ी में रखा था, मैं बचाने गया, मेरे को साइड में पटक दिया उन्होंने। और फिर तब जेल में गए थे, जेल में मेरे को ऐसे ऐसे करी यार था वो पुलिस वाला, ऐसे ऐसे। आपको भी मारा? नहीं, बोला था तेरे को मारूंगा चुप हो जा तू, अब इतने मोटे वाले डंडे से भी मारे थे मेरे सामने। किसको? मेरी मम्मी को, इतने मोटे मोटे छापे पड़े हैं। उनको दोबारा अंदर ले गए, बाद में वहाँ हर 10-10 मिनट बाद जेंट्स आ रहे, कभी कोहनी मार रहे कभी थप्पड़ ही मार रहे मुंह पे लगातार, करा हाथ नीचे फिर मार रहे जोर जोर के। मम्मी क्या छापी यहाँ पे काला हो गया है। एक कल दरमियानी रात एक मुकदमा दर्ज किया है थाना सदर दे विच, चौंकी पी मराडो दे एरिया, उत्थे जिहड़ा अश्विनी कुमार इंचार्ज है उसकी स्टेटमेंट ते मुकदमा 353-186 कुछ बंदे दे खिलाफ जिहड़ा दर्ज किया, उहदे विच 2 बंदिआं दी इक लेडी ते इक बंदे दी गिरफ्तारी पाई। उहदे विच जिहड़ा
ਅੱਜ ਤੁਸੀਂ ਮੈਨੂੰ ਇਹਦੇ ਬਾਰੇ ਜਿਹੜਾ ਗੱਲ ਕੀਤੀ ਉਹ ਅਸੀਂ ਜਿਹੜੇ ਕੋਈ ਦੂਸਰੇ ਪਾਠ ਦੇ ਉੱਤੇ ਜਿਹੜਾ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਜਿਹੜਾ ਇਹ ਮੁਕੱਦਮਾ ਗਲਤ ਦਰਜ ਹੋਇਆ ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਉਹਨੂੰ ਵੈਰੀਫਾਈ ਕਰ ਲਾਂਗੇ ਉਹਦੇ 'ਚ ਕੀ ਫੈਕਟਸ ਆ ਜੋ ਅਨਮੈਰਿਟ ਹੋਊਗਾ ਉਹ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਇਹਦੇ ਵਿੱਚ ਸਾਹਮਣੇ ਆ ਕਿ ਜਿਹੜਾ ਛੋਟਾ 8 ਸਾਲ ਦਾ ਬੱਚਾ ਉਹ ਪਰਿਵਾਰ ਵੀ ਤੁਹਾਨੂੰ ਮਿਲ ਰਿਹਾ ਉਹਨੂੰ ਵੀ ਥਾਣੇ ਦੇ ਵਿੱਚ ਰੱਖਿਆ ਗਿਆ ਮਤਲਬ ਇਹ ਤੁਹਾਡੇ ਦੱਸਣ ਮੁਤਾਬਿਕ ਹੈ ਹਜੇ ਤੱਕ ਮੈਂ ਵੈਰੀਫਾਈ ਨਹੀਂ ਕੀਤਾ ਮੈਂ ਇਹ DCP ਜਿਹੜੇ ਜ਼ੋਨ 2 ਹੈ ਮਿਸਟਰ ਸੁਹੇਲ ਮੀਰ ਉਹਨਾਂ ਦੀ ਡਿਊਟੀ ਲਾਈ ਹੈ ਇਹ ਸਾਰੇ ਇਨਵੈਸਟੀਗੇਸ਼ਨ ਨੂੰ ਜਿਹੜਾ ਆਪ ਸੁਪਰਵਾਈਜ਼ ਕਰਨਗੇ ਅਤੇ ਉਹਦੇ ਵਿੱਚ ਜਿਹੜੇ ਕੋਈ ਦੂਸਰੀ ਤਰਫ ਤੋਂ ਵੀ ਐਲੀਗੇਸ਼ਨ ਹੈ ਵੀ ਸਾਡੇ ਨਾਲ ਗਲਤ ਹੋਇਆ ਤਾਂ ਜਿਹੜਾ ਮੁਲਾਜ਼ਮ ਇੰਚਾਰਜ ਹੈ ਉਹਦੇ ਦੱਸਣ ਮੁਤਾਬਿਕ ਵੀ ਜਿਹੜਾ ਇਹਨਾਂ ਨੇ ਪੁਲਿਸ ਨਾਲ ਬੜੀ ਵਧੀਕੀ ਕੀਤੀ ਹੈ ਅਤੇ ਮੇਰੇ ਹੱਥੋਂ ਬਾਈ ਵੀ ਕੀਤੀ ਮੇਰੀ ਵਰਦੀ ਪਾੜੀ ਹੈ ਪਰ ਇਹਦੇ ਵਿੱਚ ਜਿਹੜੀਆਂ ਦੋ ਚਾਰ ਗੱਲਾਂ ਜਿਹੜੀਆਂ ਵੈਰੀਫਾਈ ਕਰਨ ਵਾਲੀਆਂ ਕਿ ਉੱਥੇ ਇੰਚਾਰਜ ਦੇ ਦੱਸਣ ਮੁਤਾਬਿਕ ਵੀ ਮੈਂ ਸਰਪ੍ਰਾਈਜ਼ ਜਿਹੜੀ ਉੱਥੇ ਚੈਕਿੰਗ ਕਰ ਰਿਹਾ ਸੀ ਜਾ ਰਿਹਾ ਸੀ ਅਤੇ ਉੱਥੇ ਜਿਹੜਾ ਇਹ ਹੱਲਾ ਗੁੱਲਾ ਉੱਥੇ ਮੱਚ ਰਿਹਾ ਸੀ ਉਹਨੂੰ ਮੈਂ ਉੱਥੇ ਵੈਰੀਫਾਈ ਕਰਨ ਲਈ ਖੜਾ ਹੋਇਆ ਅਤੇ ਉੱਥੇ ਜਿਹੜਾ ਇਹ ਲੇਡੀ ਨੇ ਵੀ ਜਿਹੜਾ ਇੰਚਾਰਜ ਦੇ ਥੱਪੜ ਮਾਰਿਆ ਅਤੇ ਉਹਦੇ ਵਿੱਚ ਉਹਦੀ ਯੂਨੀਫਾਰਮ ਵੀ ਜਿਹੜੀ ਕੀਤੀ ਅਤੇ ਉਹਦੇ ਨਾਲ ਜਿਹੜਾ ਮਿਸਬਿਹੇਵ ਕੀਤਾ ਇਹ ਸਾਰੀ ਗੱਲ ਕੀ ਸਡਨ ਪ੍ਰੋਵੋਕੇਸ਼ਨ ਦੇ ਵਿੱਚ ਕੀ ਸਰਕਮਸਟਾਂਸਿਸ ਸੀ ਉਸ ਗੱਲ ਨੂੰ ਅਸੀਂ ਆਪਣੇ ਜ਼ਿੰਮੇਵਾਰ ਅਫਸਰ ਜਿਹੜੇ ADCP ਰੈਂਕ ਦੇ ਉਹਨਾਂ ਨੂੰ ਕਿਹਾ ਮੈਂ ਉਹ ਵੈਰੀਫਾਈ ਕਰ ਲਿਆ ਉਹ ਇਹ ਸਾਰੇ ਜਿਹੜਾ ਤੁਸੀਂ ਮਾਮਲਾ ਦੱਸ ਰਹੇ ਹੋ ਇਹਨੂੰ ਇਹ ਪ੍ਰੋਪਰ ਅਸੀਂ ਇਨਵੈਸਟੀਗੇਟ ਕਰ ਲਾਂਗੇ ਜੋ ਹੋਊਗਾ ਔਨ ਮੈਰਿਟ ਕਰਾਂਗੇ ਜਿਹੜੇ ਕਿਸੇ ਨੇ ਕੋਈ ਵਧੀਕੀ ਕੀਤੀ ਉਹਦੇ ਖਿਲਾਫ਼ ਕਰਵਾਈ ਜਿਹੜਾ ਇਹ ਮਾਮਲਾ ਇਹ ਦਰਜ ਕਰਕੇ ਇਹਦੇ ਵਿੱਚ ਇੱਕ ਲੇਡੀ ਅਤੇ ਇੱਕ ਹੋਰ ਜਿਹੜਾ ਲੜਕਾ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਇਹ ਲੇਡੀ ਉੱਥੇ ਆਪਣੇ ਬੱਚੇ ਦੇ ਨਾਲ ਕਹਿੰਦੇ ਇਕੱਲੀ ਕੋਈ ਬਰਥਡੇ ਪਾਰਟੀ ਜਿਹੜੀ ਹੈ ਉਹ ਸੈਲੀਬ੍ਰੇਟ ਕਰ ਰਹੇ ਸੀ ਅਤੇ ਹਸਬੈਂਡ ਜਿਹੜਾ ਉੱਥੇ ਉਹਦਾ ਨਹੀਂ ਸੀ ਅਵੇਲੇਬਲ 353-186